ਗੱਡੀ ਆ ਗਈ ਹੈ ਜੀ ਸਾਨੂੰ ਅਸੀਂ ਚੱਲੇ ਆ ਜੀ ਹੁਣ ਮੈਗਡੀ ਰਾਤ ਦਾ ਸਮਾਂ ਹੋ ਰਿਹਾ ਅਸੀਂ ਨਿਕਲੇ ਆ 10:41 ਹੋ ਰਹੇ ਨੇ ਇੱਥੇ ਚੱਲ ਰਹੇ ਆ ਜੀ ਮੈਗਡੀ ਨੂੰ ਭੁੱਖ ਲੱਗੀ ਸੀ ਬਹੁਤ ਜ਼ਿਆਦਾ ਹਾਂਜੀ ਮਹਾਰਾਜ ਕੈਸੀ ਸੜਕਾਂ ਸਰ ਮਹਾਰਾਜ ਤੁਹਾਡਾ ਇੰਡੀਆ ਦਾ ਟਾਈਮ ਹੈ ਨਾ ਤੁਸੀਂ ਸੈੱਟ ਕਰੋ ਉਹਨੂੰ ਸਵਾ 11 ਹੋ ਰਹੇ ਨੇ ਅੱਛਾ ਸਵਾ 1 ਹੋ ਰਿਹਾ ਸਵਾ 1 ਹੀ ਗੱਲ ਕਰਿਆ ਭਾਈ ਤੁਹਾਡਾ ਇੰਡੀਆ ਦਾ ਟਾਈਮ ਹੈ मलेशिया का पहला दिन पहला टूर पहली रात सवा एक हो रही मैं समा 10:41 देखी जा रहा सड़क कितनी साफ ने काले शीशे कराए ने इंडिया के काले शीशे हम तो चलान हो जाके कुछ खाओगे भुख पता कि लगी सची और सची मैं लगता नींदर नहीं आ पैनी बिस्किट ही बहे साढ़े को भाजी तुम कितने रुके कितने जगह जलन जलन जगह का नाम है जलन वैसे जलन नहीं करते जलन से रुके मतलब पिटालिंग कहता पिटलिंग अज मैं पीटलिंग कहता सी जी स्टेज तो मैं पीटलिंग समागम पिटालिंग कहते हैं इन्हों का प्रोनाउंस तुम किमें करते हो समझ नहीं असं एक्चुअली ना सुभाष नगर हरिनगर जी उत्थे उत्थे घूम के वापसी आ जाते हैं सो बने रहना ब्लॉग के जोड़ी रखा जी रिंगणा च माया दी जा रही ₹8 हुए थैंक यू बाय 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 कैसी बात है यार तुम वाहेगुरु जी का खालसा वाहेगुरु जी की फतेह जी व्लॉग दे विच दिखा नहीं पाया ते अगली सवेर हो गई है जी ए मलेशिया है गया जी बहुत वधिया देखो सवेरे सवेरे जॉगिंग चलदी मैं भी तैयार हो गया वाहेगुरु जी का खालसा वाहेगुरु जी की फतेह जी ए प्रॉपर्टी चे असीं रुके आ ए नाल दी छोटी जी गली है इत्थे 24 घंटे सिंह बैठे रहते हैं सेवा भावना बहुत है जी तो बहुत वधिया मौसम हो गया गर्मी गर्मी जी माड़ी जी सो मैं तो दिखाया नहीं तो दिखाने पहले यह है जी एंट्रेंस कल रात के दीवान बहुत आनंद रहे बहुत वधिया रहा यह ब्लॉग नाल दिनों कंटिन्यू इनू समाप्ति करेंगे कितने कितने बनेगा तो कल थोड़े थके हुए नाल दिनों ब्लॉग नहीं बना पाए बस आया थोड़ा जहा जेट लैग से 2.5-3 घंटे का गैप है हजूर साहब नांदेड़ साहब तो ही अभी थोड़ा जहा थके सू ज़्यादा सगा तो आराम कर नहीं पाए सो हम समागम तो चले सवेर का टाइम है जी 9:58 हो गए हैं 8:58 सवेर का टाइम 9 होया तो दिखाने तो सिंह दर्शन कराने तैयार हो गए जी सारे यह प्रॉपर्टी है बहुत सोहना मलेशिया बने हुए मैं यूके भी गया बट यह भी साफ सुथरा मैंने इधर लगता है कि छोटी कंट्री साफ सुथरी नहीं होनी पर बहुत साफ सुथरी है दिखाने प्रशादा छक रहे प्रशादा आ गया जी सब वाहेगुरु जी का खालसा वाहेगुरु जी की फतेह जी सब तुम खेचल तो नहीं देती वाहेगुरु हाँ जी खालसा वाहेगुरु जी की फतेह महाराज जी बड़ी कृपा कश्मीर सिंह जी तैयार होना है या समागम तो बाद मिलना चाह छकी जा रही है जी बड़ा वधिया तरीका है ये कहते जेडे मलेशियन होंगे ने प्रशादा छकते हैं मैं लगता है भाई है भाजी यह तरीका वधिया बापू जी ने चाह वट कर बड़े खास प्यार वाले वाहेगुरु जी का खालसा वाहेगुरु जी की फतेह एक कुड़ी पीछे हंस रही है वो
ਉਹਦੀ ਹਸੀ ਤੁਹਾਨੂੰ ਚੈੱਕ ਕਰਾਉਂਦੇ ਹਾਂ ਜੇ ਹੁਣ ਹੱਸਦੀ ਹੈ ਔਡਰ ਕਰ ਰਹੇ ਹਾਂ ਸਾਰਿਆਂ ਦਾ ਪ੍ਰੋਗਰਾਮ ਹੈ ਅੱਜ ਅਤੇ ਕੈਰੀ ਭਾਅ ਜੀ ਨੇ ਸਾਨੂੰ ਛੱਡ ਦਿੱਤਾ ਸੀ 12:30 ਹੋ ਗਏ ਨੇ ਆਨੰਦ ਲੈ ਰਹੇ ਹਾਂ ਬਹੁਤ ਵਧੀਆ ਮਾਲ ਕਿਹੜਾ ਭਾਅ ਜੀ ਮਾਲ ਕਿਹੜਾ ਨਾਮ ਭਾਅ ਜੀ ਸਨਮੇ ਲਗੋ ਪੁਰਾਣੇ ਟਾਈਮ 'ਚ ਰਾਜਦੂਤ ਜਿਹੜੀ ਬੁਲਟ ਹੁੰਦੀ ਹੁੰਦੀ ਸੀ ਨਾ ਥੋੜ੍ਹਾ ਪਿੱਛੇ ਕਰੋ ਭਾਅ ਜੀ ਕਹਿੰਦਾ ਉਹਦੇ 'ਚ ਪੈਡਲ ਵੀ ਹੁੰਦੇ ਸੀ ਜੇ ਪੈਟਰੋਲ ਮੁੱਕ ਜਾਂਦੇ ਪੈਡਲ ਮਾਰ ਕੇ ਘਰ ਪਹੁੰਚਦੇ ਹੁੰਦੇ ਸੀ ਰਾਜਦੂਤ ਹੁੰਦੀ ਸੀ ਥੋੜ੍ਹੀ ਸੰਨੀ ਉਹੋ ਜਿਹੀ ਆਵਾਜ਼ ਆ ਰਹੀ ਪਿੱਛੇ ਨਾਲ ਤੁਹਾਨੂੰ ਲੱਗਦਾ ਪੁਰਾਣਾ ਦਰਵਾਜ਼ਾ ਖੋਲ ਰਿਹਾ ਹੋਵੇ ਅਸੀਂ ਸਨਮੇ ਲਗੋ ਲੈ ਗਏ ਸਨਮੇ ਕੀ ਹੈ ਸਨਮੇ ਲਗੋ ਅੱਜ ਕੀਰਤਨ ਕਰਨ ਆਉਣਾ ਪਹੁੰਚ ਗਿਆ ਜੀ ਆਪਣੀ ਡੈਸਟੀਨੇਸ਼ਨ 'ਤੇ ਹੋਟਲ ਚੈੱਕ ਇਨ ਕਰਨਾ ਸ਼ਾਮ ਦਾ ਦੀਵਾਨ ਹੈਗਾ ਮੌਸਮ ਬਹੁਤ ਵਧੀਆ ਹੈ ਦੇਖੋ ਹਾਂਜੀ ਆ ਗਏ ਹਾਂ ਜੀ ਅਸੀਂ ਆਪਣੇ ਹੋਟਲ 'ਤੇ ਚੈੱਕ ਇਨ ਕਰ ਲਿਆ ਅਤੇ ਬਸ ਹੁਣ ਸੌਣ ਦੀ ਤਿਆਰੀ ਹੈ ਪਤਾ ਵੀ ਉਡੀਕ ਹੀ ਕਰ ਰਹੇ ਨੇ ਕਿ ਬਸ ਕਦ ਕਹਦਾ ਸੀ ਹੈ ਨਾ ਹੋਏ ਹੋਏ ਮਹਾਰਾਜ ਕਿੰਨਾ ਵਧੀਆ ਸੀ ਇਹ ਟੋਪ ਫਲੋਰ 'ਤੇ ਮਨ 'ਤੇ ਸੀਗਾ ਟੋਪ ਫਲੋਰ 'ਤੇ ਅਸੀਂ ਜਾਈਏ ਉੱਥੇ ਨਹੀਂ ਉਹ ਮਹਾਰਾਜ ਬੜੀ ਉੱਚੀ ਲੈ ਮੈਨੂੰ ਨਹੀਂ ਟੋਪ ਫਲੋਰ 'ਤੇ ਮਨ 'ਤੇ ਸੀਗਾ ਟੋਪ ਫਲੋਰ 'ਤੇ ਜਾਈਏ ਥੋੜ੍ਹਾ ਜਿਹਾ ਵਿਊ ਵਧੀਆ ਦਿਖੇਗਾ ਬਿਲਕੁਲ ਇੱਥੋਂ ਨੇੜੇ ਸਿੰਗਾਪੁਰ ਦਾ ਉਹ ਹੈਗਾ ਬਾਰਡਰ ਮਲੇਸ਼ੀਆ ਬਾਰਡਰ ਕਿਆ ਬਾਤ ਹੈ ਇਹ ਸਾਡਾ ਹੋਟਲ ਹੈ ਜੀ ਸਿਟਰਸ ਅਤੇ ਨਿਕਲ ਗਿਆ ਜੀ ਜੋਰ ਬਾਰੂ ਕੀ ਬੋਲਦੇ ਨੇ ਜੋਰ ਬਾਰੂ ਵਧੀਆ ਸਿਟੀ ਹੈ ਕੇਰਲ ਤੋਂ ਵੀ ਅੱਛੀ ਹੈ ਮੈਂ ਦੇਖ ਰਿਹਾ ਸੀ ਕੇਰਲ ਤੋਂ ਵੀ ਜ਼ਿਆਦਾ ਸੁੰਦਰ ਹੈ ਨਾਲੇ ਸਾਫ਼ ਸਫਾਈ ਬਹੁਤ ਹੈ ਕੇਰਲ ਤੋਂ ਜ਼ਿਆਦਾ ਅਸੀਂ ਹੁਣ ਨਿਕਲਣ ਲੱਗੇ ਹਾਂ ਕੇਰਲ ਵਾਸਤੇ ਰਾਤ ਦਾ ਜਵਾਨ ਹੈਗਾ ਤਦ ਖਾਲਸਾ ਹੋਟਲ ਅੱਛਾ ਬਹੁਤ ਵਧੀਆ ਬਣਿਆ ਫੋਰ ਸਟਾਰ ਪ੍ਰੋਪਰਟੀ ਲੱਗਦੀ ਸਰ ਫੋਰ ਸਟਾਰ ਪ੍ਰੋਪਰਟੀ ਹੈ ਅਤੇ ਹੁਣੇ ਸਮਾਗਮ ਕਰਕੇ ਆਏ ਹੀ ਹਾਂ ਜਸਟ ਹੁਣ ਚੈੱਕਆਊਟ ਕਰਨ ਵਾਸਤੇ ਨਾ ਤਿਆਰ ਹੋਣਾ ਸੀਗਾ ਇੱਦਾਂ ਕੁੜਤੇ ਪਜਾਮੇ 'ਤੇ ਟਰੈਵਲ ਨਹੀਂ ਕਰਨਾ ਸੀ ਉਹ ਥੱਲੇ ਗੱਡੀ ਖੜ੍ਹੀ ਹੈ ਤੁਹਾਨੂੰ ਨਾਲ ਦੇ ਨਾਲ ਹੁਣ ਦਰਸ਼ਨ ਕਰਾਉਂਦੇ ਹਾਂ ਰਸਤੇ ਬਹੁਤ ਵਧੀਆ ਨੇ ਸੱਚੀ ਤੁਹਾਨੂੰ ਰਸਤੇ ਵਿੱਚ ਦਿਖਾਵਾਂਗੇ ਰਸਤੇ ਕਿਵੇਂ ਨੇ 350 ਕਿਲੋਮੀਟਰ ਦਾ ਰਸਤਾ 4 ਘੰਟੇ 'ਚ ਪੂਰਾ ਹੋ ਜਾਂਦਾ ਹੈ ਓਏ ਹੋਏ ਹੋਏ ਦਿੱਲੀ ਹੁੰਦਾ ਅਤੇ ਨਾ ਨਾ ਕਰਦੇ ਵਿੱਚ ਅਸੀਂ ਏਅਰਪੋਰਟ ਜਾਂਦੇ 10 ਕਿਲੋਮੀਟਰ ਹੈਗਾ ਸਾਨੂੰ 45 ਹੋ ਜਾਂਦੇ ਨਹੀਂ ਇਹ ਗੱਲ ਤਾਂ ਹੈ ਵੈਸੇ 4 ਘੰਟੇ 'ਚ ਅਸੀਂ 350 ਕਿਲੋਮੀਟਰ ਪਾਰ ਕੀਤਾ ਇੰਨੀ ਵਧੀਆ ਸੜਕ ਹੈ 160 'ਤੇ ਗੱਡੀ ਚਲਾ ਰਹੇ ਸੀ ਉਹ ਮੈਂ ਤਾਂ ਡਰ ਗਿਆ ਸੀ ਯਾਰ 150 'ਤੇ ਗੱਡੀ ਚਲਾ ਰਹੇ ਸੀ 150 'ਤੇ ਗੱਡੀ ਛੱਡੀਆਂ ਨਹੀਂ ਨਹੀਂ ਸੱਚੀ ਬਣੇ ਰਹਿਣਾ ਵਲੌਗ ਦੇ ਵਿੱਚ ਤੁਹਾਨੂੰ ਨਾਮ ਦਾ ਦਰਸ਼ਨ ਕਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਅਸੀਂ JB ਕੀਰਤਨ ਕਰਨ ਆਏ ਹਾਂ ਅਤੇ ਪਹਿਲੀ ਵਾਰ ਹਾਲਾਂਕਿ ਮਲੇਸ਼ੀਆ ਟੂਰ ਸਾਡਾ ਪਹਿਲੀ ਵਾਰ ਬਣਿਆ ਅਤੇ ਇਹਨਾਂ ਕੋਲ ਅਸੀਂ ਪਹਿਲੀ ਵਾਰ ਆਏ ਹਾਂ JB ਜਸਵਿੰਦ ਸਿੰਘ ਜੀ ਇਹਨਾਂ ਦਾ ਨਾਮ ਵੀ ਪੂਰੀ ਤੁਸੀਂ ਫਤਿਹ ਬੁਲਾ ਦਿਓ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਪਿਆਰ ਵਾਲੇ ਅਤੇ ਬਹੁਤ ਸਹਿਜ ਵਾਲੇ ਬਹੁਤ ਨਿਮਰਤਾ ਬੜੀ ਸਤਿਗੁਰੂ ਜੀ ਦੀ ਕਿਰਪਾ ਇਹਨਾਂ ਦਾ ਹੋਟਲ ਸਿਟਰਸ ਜਿੱਥੇ ਸਾਡੀ ਰਿਹਾਇਸ਼ ਹੋਈ ਹੈ ਜਿੱਥੇ ਅਸੀਂ ਰੁਕੇ ਹਾਂ ਅਤੇ ਪਹਿਲੇ ਦਿਨ ਕੱਲ੍ਹ ਜਦ ਅਸੀਂ ਆ ਗਏ ਸੀ ਤਾਂ ਬਹੁਤ ਪਿਆਰ ਨਾਲ ਹਰ ਚੀਜ਼ ਆਪ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਕੀਤੀ ਸੋ ਗੁਰੂ ਕਿਰਪਾ ਕਰੇ ਜਦ ਵੀ ਆਵਾਂਗੇ ਦਰਸ਼ਨ ਕਰਾਂਗੇ ਮੈਂ ਭਾਈ ਸਾਹਿਬ ਨੂੰ ਇਹ ਕਿਹਾ ਮੈਂ ਕਿਹਾ ਵਲੌਗ ਬਣਾਉਂਦੇ ਹਾਂ ਤੁਹਾਨੂੰ ਵੀ ਹੁਣ ਐਡ ਕਰਾਂਗੇ ਅਤੇ ਤੁਹਾਨੂੰ ਲਿੰਕ ਭੇਜਾਂਗਾ ਤੁਸੀਂ ਜ਼ਰੂਰ ਦੇਖਿਓ ਹੈ ਨਾ ਨਾਲ ਦੇ ਨਾਲ ਤੁਹਾਨੂੰ ਜੋੜੀ ਰੱਖਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਿੰਗਾਪੁਰ ਹੈ ਸਾਹਮਣੇ ਸਿੰਗਾਪੁਰ ਹੈ ਤੈਨੂੰ ਦਿਖਾਉਣਾ ਸੀ ਤੁਸੀਂ ਕਰਾਟੇ ਮਾਰ ਰਹੇ ਸੀ ਸੁੱਤਾ ਹੋਇਆ ਇਹ ਦੇਖੋ ਜੀ ਗੁਰੂ ਦੇ ਭਾਣੇ ਗੁਰੂ ਦੇ ਸਦਕੇ ਗੁਰਬਾਣੀ ਦੇ ਸਦਕੇ ਸੰਗਤ ਦੇ ਦਰਸ਼ਨ ਕਰਨੇ ਜਿੰਨਾ ਸ਼ੁਕਰਾਨਾ ਕਰੀਏ ਉਹਨਾਂ ਘੱਟ ਹੈ ਕੀ ਕਰ ਰਹੇ ਹੋ ਹਰੀਨਗਰ ਘੰਟਾ ਘਰ
ਵਾਹ ਜੀ ਵਾਹ ਇੱਥੇ ਰੁਕੇ ਹਾਂ ਜੀ ਕਹਿੰਦੇ ਫਰੈਸ਼ ਫਰੁਸ਼ ਹੋ ਜਾਓ ਇੱਕ ਸਵਾ ਘੰਟੇ ਦਾ ਰਸਤਾ ਰਹਿ ਗਿਆ ਹੋਰ ਸਿੱਧਾ ਪਹੁੰਚ ਜਾਵਾਂਗੇ ਜੀ ਅਸੀਂ ਆਪਣੇ ਨਿੱਜੀ ਸਥਾਨ ਨੂੰ ਕੇਐਲ ਦੇ ਵਿੱਚ ਕੇਐਲ ਜਾ ਕੇ ਅਸੀਂ ਤਿਆਰ ਹੋ ਕੇ ਨਿਕਲ ਜਾਣਾ ਪੰਥ ਖਾਲਸਾ।